बड़े सीनियर आर्टिस्ट ने दोनों पास बैठे और बड़ा चंगा फील हो रहा है। और जी बंबल बी प्रोडक्शन हाउस है, ये कंटिन्यूसली हम फिल्म करेगा बैक टू बैक पंजाबी फिल्म। और मैं सरदार अवतार सिंह जी बारे उन्होंने बहुत बहुत शुक्रिया अदा करता कि वह लंबे समय तो भावें कैनेडा के रह रहे हैं पर उन्हों का पंजाबी मोह, पंजाबी प्यार, पंजाबीयत प्यार इतों झलकता कि बहुत वो इनवैसटमेंट कर रहे हैं जी पंजाबी फिल्म इंडस्ट्री के। सो अखबार के नुमाइंदे जी है सर, सब तो पहले मैं तुम्हें जी आया कहना हाँ डीपली अप्रीशिएट तुम आए हो। तो मैं सब तो बड़ी खुशी गल है पहली फिल्म के अच जिन्हों मैं कभी पढ़ते हुए देखा करता साढ़े बहुत ही पंजाबी फिल्म इंडस्ट्री के मनिया पनिया जिहड़ियां हस्तियां हैं जिन्हों थम कहा जा सकता पंजाब के पंजाबी इंडस्ट्री के साढ़े भाजी जोगराज जी गुग्गर साहब अज उन्हां दे नाल बैठ के मीडिया कॉन्फ्रेंस के मैं बड़ा ही फख्र महसूस कर रहा हाँ और इस चीज़ का भी बहुत फर्क महसूस कर रहा हूँ करके मेरी टीम के अच्छ साड़ी पंजाबी इंडस्ट्री के जो थम आ उन्होंने लैके चले हाँ साढ़े मेरी बहुत ही होनहार लड़की भी अंकल कहती है मैनू मनजोत बेटा विक्रम बाल काफ़ी बिहाइंड इन्हों एक्सपीरियंस है डायरेक्शन के कोई जी गल नहीं इस इंडस्ट्री का नवी हैगी बहुत शॉर्ट फिल्म बनाई बड़े तकड़े राइटर है और मैं तो यकीन ही नहीं आ रहा कि मेरा बेटा कैनेडा के जम के एडिया बलिया मगा मारूगा। तो सो एम प्राउड ऑफ इट मनजिंदर तो बहुत एक्सपीरियंस है को सारी टीम के बड़े कलाकार है बी एन शर्मा साहब तो करण तरमोल सरदार सोही हॉबी तालिया काफ़ी बड़ी साड़ी कास्ट हैगी और बड़े सुलझे हुए तजर्बेकार सारे जोड़े कलाकार है तो मैनू बहुत ही फील कंफर्टेबल कर रहे इन्होंने काम करके क्योंकि सारी ही टीम एक्सपीरियंस वाली है और दिलों जान ना काम कर रही है। सो अगेन थोड़ा आने के बहुत दिलों धन्यवाद उम्मीद रखते हैं कि आने वाले समय जी थोड़ा साथ सू हमेशा रहेगा तो योगराज भाजी होर का तो गूगल का साढ़े बच्चे से हमेशा हाथ रहेगा। थैंक यू वेरी मच। हैलो जिन्हें भी इतने आए हैं जी सारों बहुत प्यार भरी सत श्री अकाल। और फिल्म बारे सारा कुछ अवतार भाजी ने छोटे वीर ने प्रीत हरपाल होर ने दस ही दिता है। असी योगराज साहब तो मैनू इन्होंने मौका दिता है असी शुक्रगुजार हाँ अवतार वीर जी के और इधर हुंदल वीर मनजिंदर हुंदल इन्हों पहली दफा काम कर रहे हैं नवी जनरेशन बहुत अच्छा काम कर रही है अवतार जी का बेटा इन्हों भी पहला मौका है साडा काम करन दा और रब अगे इहो अरदास है कि तौफीक देवे मालक के अच्छे ढंग नाल सारा काम हो जाए। कहानी बड़ी अच्छी है मुंडा राजू बहुत ही चंगा लिखता है जिन्होंने कहानी लिखी है तो आने वाले दिनों के सैट से जा रही है फिल्म। बाकी तुहाडा साथ हमेशा मिलता रहा है और उम्मीद रखते हैं अगे तो भी तुसीं साडा ख्याल रखोगे क्योंकि मीडिया का बहुत वड्डा हाथ हुंदा है फिल्मां नूं प्रमोट करने विच और इस करके लोगों तक असी फिल्म पहुँचा सकते हैं। बड़ी मेहरबानी। थैंक यू। वाहिगुरू जी का खालसा वाहिगुरू जी की फतेह। सारी प्रेस जिनी भी आई है फादर ऑफ द नेशन द मदर ऑफ द नेशन सत्कारयोग वेलकम ऑल ऑफ यू द गेस्ट एंड द ब्यूटीफुल पीपल सिटिंग इन द डायस। जिंदगी एक हमेशा ही ख्वाब रहा है कि मैं तबीर कट्ठे आईए कदे कदे मैं बैठा सुपने देखता उन्होंने दोनों घोड़े से जा रहे हैं कदे कितने जा रहे कितने जा रहे हैं मैं यार फिल्मों के भी इस तरह कदे होगा होया 25 कहने मैंने सवाल पूछा सी मैं दसता सी फिर उस तो बाद हम फिल्म बनी है दुल्ला वैली जिद दोनों आ रहे हैं हम बड़ा सत्कार तो बड़े माण नाल मैं कहना चाहता अवतार भाजी विक्रमजीत जी नूं जिन्होंने ये उपराला किया और इन्नी खूबसूरत कहानी राजू जी ने लिखी है। मैं समझदा एक टर्नओवर पंजाबी फिल्मों के सारे करना चाहते हैं ज
ਜੋ ਮੇਰੇ ਵਿਚਾਰਧਾਰਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਗੁੱਗੂ ਗਿੱਲ ਅਤੇ ਯੋਗਰਾਜ ਸਿੰਘ ਨੂੰ ਲੈ ਕੇ ਫਿਲਮ ਬਣਾਈ ਜਾਏ, ਇਹਨਾਂ ਦੋਨਾਂ ਨੂੰ ਇਕੱਠਾ ਕੀਤਾ ਜਾਏ, ਉਪਰਾਲੇ ਬੜੇ ਹੋਏ ਹੋ ਰਹੇ ਨੇ, ਹੁਣ ਵੀ ਚਾਹੀਦੇ ਨੇ। ਮੇਰੀ ਇੱਕੋ ਗੱਲ ਸੀ ਜਦ ਵੀ ਇਹ ਫਿਲਮ ਮੇਰੇ ਕੋਲ ਆਈ ਸੀ ਅਤੇ ਅਸੀਂ ਬੈਠੇ ਸੀ ਸਾਰੇ, ਰਾਜੂ ਜੀ ਮੇਰੇ ਨਾਲ ਬੈਠੇ, ਸਹਿਮਤ ਹੋਣਗੇ ਪ੍ਰੋਡਿਊਸਰ ਸਾਹਿਬ ਵੀ, ਕੁੰਦਲ ਸਾਹਿਬ ਵੀ, ਕਿ ਮੈਂ ਕਿਹਾ ਵੀ ਕਹਾਣੀ ਲਿਖੋ ਅਤੇ ਕਹਾਣੀ ਇਹੋ ਜਿਹੀ ਹੋਵੇ ਜਿਹੜੀ ਲੋਕਾਂ ਨੂੰ, ਜਨਰੇਸ਼ਨ ਨੂੰ, ਪੁਰਾਣਿਆਂ ਨੂੰ, ਨਵਿਆਂ ਨੂੰ ਪਸੰਦ ਆਵੇ। ਬੜੀ ਖੂਬਸੂਰਤ ਕਹਾਣੀ ਲਿਖੀ, ਉਹਦੇ ਵਿੱਚ ਮੈਂ ਵੀ ਬੈਠਿਆ ਸੀ, ਇਹਨਾਂ ਨੇ ਮੇਰੇ ਵਿਚਾਰਧਾਰਾ, ਗੁੱਗੂ ਜੀ ਨਾਲ ਮੇਰਾ ਟੈਲੀਫੋਨ 'ਤੇ ਗੱਲ ਹੋਈ ਸੀ, ਮੈਨੂੰ ਗੁੱਗੂ ਜੀ ਨੇ ਕਿਹਾ ਸੀ ਵੀ ਆਪਾਂ ਇਹਨੂੰ ਇੱਕ ਚੰਗੀ ਉਪਾਧੀ 'ਤੇ ਲੈ ਕੇ ਜਾਈਏ। ਆਈ ਥਿੰਕ ਇਹ ਸਾਰੀ ਟੀਮ ਵਰਕ ਹੁੰਦਾ ਜਦ ਤੁਹਾਨੂੰ ਕਹਾਣੀ ਵੀ ਲਿਖੀ ਜਾਂਦੀ ਹੈ। ਮੇਰਾ ਇਹ ਤਜਰਬਾ ਹੈ ਜ਼ਿੰਦਗੀ ਦੇ ਵਿੱਚ ਕਿ ਜਦ ਵੀ ਤੁਸੀਂ ਕੋਈ ਕਹਾਣੀ ਸੁਣਦੇ ਹੋ ਜਾਂ ਲਿਖਦੇ ਹੋ, ਉਹਦੇ ਵਿੱਚ ਸਾਰੀ ਟੀਮ ਦਾ ਯੋਗਦਾਨ ਹੋਣਾ ਚਾਹੀਦਾ। ਮੈਂ ਐਗਜ਼ਾਮਪਲ ਦੇਣਾ ਚਾਹੁੰਦਾ ਬਾਗ ਮਿਲਖਾ ਬਾਗ ਦੇ ਬਾਰੇ, ਅਤੇ ਰਾਕੇਸ਼ ਜੀ ਨਾਲ ਮੇਰੀ ਬੜੀ ਅੱਛੀ ਦੋਸਤੀ ਹੈਗੀ ਆ। ਉਹ ਹਮੇਸ਼ਾ ਜਦੋਂ ਫਿਲਮ ਅੱਧੀ ਕੋਈ ਗੱਲ ਕਰਦੇ ਸੀ, ਮੇਰੇ ਨਾਲ ਹਮੇਸ਼ਾ ਡਿਸਕਸ਼ਨ ਕਰਦੇ ਸੀ, ਤੁਹਾਨੂੰ ਸਟੋਰੀ ਕਿੱਦਾਂ ਦੀ ਲੱਗਦੀ ਹੈ, ਕਿਵੇਂ ਹੈ। ਮੈਂ ਕਿਹਾ ਜੀ ਤੁਸੀਂ ਬਣਾਓ, ਔਰ ਸਾਰੇ ਬੰਦੇ ਪੈਸੇ ਦੇਣ ਤੋਂ ਇਨਕਾਰ ਕਰ ਗਏ ਸੀ, ਯਾਰ ਤੂੰ ਮਿਲਖਾ ਸਿੰਘ ਨੂੰ ਕੌਣ ਜਾਣਦਾ, ਤੂੰ ਕਿਉਂ ਬਣਾ ਰਿਹਾ। ਪਰ ਬੈਠ ਕੇ ਹਰ ਸੀਨ 'ਤੇ, ਹਰ ਸਟੋਰੀ ਲਾਈਨ 'ਤੇ ਡਿਸਕਸ਼ਨ ਹੁੰਦੀ ਸੀ। ਸੋ ਆਈ ਥਿੰਕ ਬਹੁਤ ਸੋਹਣੀ ਗੱਲ ਹੈ, ਐਡਾ ਖੂਬਸੂਰਤ ਸਬਜੈਕਟ ਹੈਗਾ, ਔਰ ਫਿਰ ਗੁੱਗੂ ਵੀਰ ਨਾਲ ਕੰਮ ਕਰਨ ਦਾ ਜਿਹੜਾ ਮੌਕਾ ਮਿਲਦਾ, ਸਵਾਦ ਹੀ ਕੁਛ ਹੋਰ ਹੈ, ਕਿਉਂਕਿ ਸੈੱਟ 'ਤੇ ਐਂ ਲੱਗਦਾ ਹੈ ਵੀ ਹਾਂ ਵੀ ਹੁਣ ਡਾਇਲੋਗ ਬੋਲਣ ਨੂੰ ਦਿਲ ਵੀ ਕਰਦਾ। ਔਰ ਨਵੀਂ ਜਨਰੇਸ਼ਨ, ਆਫਕੋਰਸ ਮੈਂ ਆਪਣੀ ਲਾਈਫ ਦੇ ਵਿੱਚ 3 generations ਹੋ ਗਈਆਂ, 3rd generation ਦਾ ਕੰਮ ਕਰ ਰਿਹਾ। ਮੈਂ ਹਮੇਸ਼ਾ ਇਵੈਲੂਏਸ਼ਨਸ ਕੀਤੀਆਂ ਨੇ ਕਿ ਵੀ ਤੁਸੀਂ ਉਹਨਾਂ ਨੂੰ ਉਹਨਾਂ ਦੇ ਲੈਵਲ 'ਤੇ ਜਾਣਾ ਚਾਹੀਦਾ। ਆਪਾਂ ਨੂੰ ਬੱਚਿਆਂ ਦੀ ਅੱਜ ਕੱਲ੍ਹ ਦੀ ਗੱਲ ਸੁਣਨੀ ਚਾਹੀਦੀ ਹੈ, ਐਂ ਨਹੀਂ ਕਹਿਣਾ ਚਾਹੀਦਾ ਨਹੀਂ ਜੋ ਮੈਂ ਕਰ ਰਿਹਾ ਉਹ ਠੀਕ ਹੈ। ਸੋ ਆਈ ਥਿੰਕ ਫਿਲਮ ਇੰਡਸਟਰੀ ਨੂੰ ਬਹੁਤ 4 ਚੰਦ ਲੱਗੇ ਨੇ, ਔਰ ਇੰਡੀਆ ਇਟਸੈਲਫ ਮੈਂ ਸਮਝਦਾ ਇੰਨੀ ਤਰੱਕੀ ਕਰ ਰਿਹਾ ਪੰਜਾਬੀ ਫਿਲਮ ਇੰਡਸਟਰੀ ਨੂੰ ਲੈ ਕੇ, ਇਸ ਦੇਸ਼ ਨੂੰ ਲੈ ਕੇ, ਹੋਰ ਵੀ ਆਪਣੀ ਹਿੰਦੀ ਫਿਲਮ ਇੰਡਸਟਰੀ ਨੂੰ ਲੈ ਕੇ। ਸੋ ਆਈ ਥਿੰਕ ਬੜਾ ਇੱਕ ਕੰਪਟੀਸ਼ਨ, ਹੈਲਦੀ ਕੰਪਟੀਸ਼ਨ ਹੈਗਾ ਜਿਹੜਾ ਚੱਲ ਰਿਹਾ। ਬਸ ਮੇਰੀ ਇੱਕੋ ਗੁਜ਼ਾਰਿਸ਼ ਹੈ ਜ਼ਿੰਦਗੀ ਦੇ ਵਿੱਚ ਕਿ ਜਦ ਵੀ ਚੱਲੀਏ, ਇਕੱਠੇ ਹੋ ਕੇ ਚੱਲੀਏ, ਪ੍ਰੋਡਿਊਸਰਸ ਕੋਈ ਵੀ ਹੋਵੇ, ਕੈਸਾ ਵੀ ਹੋਵੇ, ਉਹਦੀ ਹਮੇਸ਼ਾ ਮਦਦ ਕਰਨੀ ਚਾਹੀਦੀ ਹੈ, ਉਹਨੂੰ ਹਮੇਸ਼ਾ ਜ਼ਿੰਦਾ ਰੱਖਣਾ ਚਾਹੀਦਾ। ਔਰ ਰਾਜੂ ਜੀ ਨਾਲ ਮੈਂ ਜਦ ਫਿਲਮ ਬਾਰੇ ਡਿਸਕਸ ਕਰ ਰਿਹਾ ਸੀ, ਲਿਖ ਰਹੇ ਸੀ, ਅਤੇ ਕਾਫੀ ਗੱਲਾਂ ਇਹਨਾਂ ਨੂੰ ਦੱਸੀਆਂ ਇਹਨਾਂ ਨੇ ਵਿੱਚ ਪਾਈਆਂ ਹੋਣਗੀਆਂ, ਮੈਨੂੰ ਉਮੀਦ ਹੈ। ਮੈਂ ਇੱਕ ਗੱਲ ਹੋਰ ਬੜਾ ਕਹਿਣਾ ਚਾਹੁੰਦਾ, ਸ਼ਾਇਦ ਇਹ ਗੱਲ ਨੂੰ ਕੋਈ ਹਰ ਬੰਦਾ ਨਜ਼ਰ ਅੰਦਾਜ਼ ਕਰ ਜਾਂਦਾ ਕਿ ਫਿਲਮ ਹਰ ਆਰਟਿਸਟ ਨੂੰ ਸੀਨ ਬਾਏ ਸੀਨ ਸੁਣਨੀ ਚਾਹੀਦੀ ਹੈ। ਮੈਂ ਬੇਟਾ ਜੀ ਆਪਣੇ ਬਾਈ ਜੀ ਦੇ ਕੀ ਨਾਮ ਅਵਤਾਰ, ਉਹਨਾਂ ਦੇ ਲੜਕੇ ਆਏ ਨੇ, ਉਹਨਾਂ ਨਾਲ ਮੈਂ ਹੁਣੇ ਗੱਲ ਕਰ ਰਿਹਾ ਸੀ। ਉਹ ਅਮੈਰੀਕਾ ਦੇ ਵਿੱਚ ਹਾਲੀਵੁੱਡ ਫਿਲਮਾਂ ਦੇ ਵਿੱਚ ਡਾਇਰੈਕਟ ਕਰ ਰਹੇ ਹੈ, ਟੈਕਨੀਸ਼ੀਅਨਸ ਬਹੁਤ ਵੱਡੇ ਨੇ, ਉਹਨਾਂ ਨਾਲ ਹੁਣੇ ਗੱਲ ਕਰ ਰਿਹਾ ਸੀ। ਮੈਂ ਕਿਹਾ ਅਸੀਂ ਕਦੇ ਜ਼ਿੰਦਗੀ ਦੇ ਵਿੱਚ ਕਲਾਸਰੂਮਸ ਨਹੀਂ ਲਾਏ। ਪਹਿਲੀ ਵਾਰੀ ਜਦ ਮੈਂ ਭਾਗ ਮਿਲਖਾ ਭਾਗ ਕਰ ਰਿਹਾ ਸੀ ਤਾਂ ਜਿੰਨੇ ਆਰਟਿਸਟ ਬੈਠੇ ਸੀ ਸਾਰਿਆਂ ਕੋਲ ਆਪਣੇ ਆਪਣੇ ਸਕ੍ਰਿਪਟ ਸੀਗਾ, ਅਤੇ ਜਿਹੜਾ ਡਾਇਰੈਕਟਰ ਸੀ ਉਹ ਪੜ੍ਹ ਰਿਹਾ ਸੀ ਕਿ ਹਾਂ ਵੀ ਇੱਥੋਂ ਸੂਰਜ ਨਿਕਲਿਆ, ਇੱਥੋਂ ਫਲਾਂਦਾ ਹੋਇਆ, ਪਹਾੜੀ 'ਤੇ ਕੈਮਰਾ ਗਿਆ ਅਤੇ ਮਿਲਖਾ ਭੱਜਦਾ ਆ ਰਿਹਾ ਆਪਣੇ ਕੋਚ ਕੋਲ, ਅਤੇ ਕੋਚ ਦਾ ਡਾਇਲੋਗ, ਉਹ ਸਾਰੇ ਡਾਇਲੋਗ ਬੋਲਦੇ ਸੀ। ਉਹਨੂੰ ਕਹਿੰਦੇ ਨੇ ਵਰਕਸ਼ਾਪ। ਅਸੀਂ ਮਿਸਿੰਗ ਹੈ ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ ਕਿ ਸਾਨੂੰ ਸਾਰੇ ਆਰਟਿਸਟਾਂ ਨੂੰ ਐਟਲੀਸਟ 15 ਦਿਨ ਪਹਿਲਾਂ ਇੱਕ ਵਰਕਸ਼ਾਪ ਲਾਉਣੀ ਚਾਹੀਦੀ ਹੈ ਤਾਂ ਕਿ ਹਰ ਆਰਟਿਸਟ ਦੇ ਦਿਮਾਗ ਦੇ ਵਿੱਚ ਇੱਕ ਇੱਕ ਸੀਨ ਫਿਲਮ ਦੀ ਸਾਰੀ ਸਟੋਰੀ ਉਹਦੇ ਦਿਮਾਗ 'ਚ ਹੋਵੇ, ਕਿਉਂਕਿ ਉਹ ਪਰਫੋਰਮ ਬੈਟਰ ਕਰ ਸਕਦਾ। ਥੈਂਕ ਯੂ ਵੈਰੀ ਮੱਚ। ਅੱਜ ਇੱਕ ਬੜੀ ਕਮਾਲ ਦੀ ਗੱਲ ਹੋਈ ਹੈ ਜੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਯੂਵੀ ਨੇ ਇੱਕ ਵਾਰੀ ਮੇਰੀ ਟੋਪੀ ਪਾਈ ਇੰਡੀਆ ਦੀ ਅਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਅਰਨ ਕਰਕੇ ਲਿਆ ਫਿਰ ਪਾਈ ਇਹਨੂੰ। ਕਹਿੰਦਾ ਅੱਛਾ ਮੈਂ ਪਹਿਲਾਂ ਟੈਸਟ ਮੈਚ ਖੇਡਾਂਗਾ ਨਾ ਤਾਂ ਫਿਰ ਜ਼ਰੂਰ ਪਾਵਾਂਗਾ, ਡੈਡ ਰੱਖ ਲਉ ਸੰਭਾਲ ਕੇ। ਮੈਂ ਮੇਰੀ ਡਾਟਰ ਮੇਰੇ ਨਾਲ ਹੈ, ਮੈਂ ਤੁਹਾਨੂੰ ਇੰਟਰੋਡਿਊਸ ਕਰਨਾ ਚਾਹੁੰਦਾ, ਅਮਰਜੋਤ ਕੌਰ, ਸ਼ੀਜ਼ ਇਨ ਟੂ ਟੈਨਿਸ। ਬੜੀਆਂ ਫਿਲਮਾਂ ਦੀ ਔਫਰ ਹੈਗੀਆਂ ਕਿ ਮੈਂ ਫਿਲਮਾਂ ਤੈਨੂੰ ਸਾਈਨ ਕਰਨਾ ਚਾਹੁੰਦੇ, ਪਰ ਮੈਂ ਇਹਨੂੰ ਇੱਕ ਗੱਲ ਕਹੀ ਹੈ, ਬੇਟਾ ਤੂੰ ਪਹਿਲਾਂ ਟੈਨਿਸ ਖੇਲ ਲੈ, ਫਿਰ ਉਸ ਤੋਂ ਬਾਅਦ ਯੂ ਕੈਨ ਗੋ ਟੂ ਦੀ ਫਿਲਮ ਇੰਡਸਟਰੀ ਵੇਅਰ ਐਵਰ ਯੂ ਚੂਜ਼। ਥੈਂਕ ਯੂ ਵੈਰੀ ਮੱਚ ਆਲ ਆਫ ਯੂ, ਲਵ ਯੂ ਆਲ, ਐਂਡ ਦੀ ਪੀਪਲ ਸਿਟਿੰਗ ਔਨ ਦ ਡਾਇਸ, ਆਈ ਐਡਮਾਇਰ ਯੂ ਗਾਇਸ, ਆਈ ਐਮ ਵਿਦ ਯੂ ਆਲ ਦ ਟਾਈਮ, ਆਈ ਹੋਪ ਯੂ ਵਰਕ ਲਾਈਕ ਅ ਫੈਮਿਲੀ ਐਂਡ ਵੀ ਡੂ ਵਨ ਆਫ ਅ ਵੰਡਰਫੁਲ ਜੌਬ। ਥੈਂਕ ਯੂ ਪ੍ਰੈਸ, ਗੋਡ ਬਲੈਸ ਯੂ। ਪੰਜਾਬੀ ਉਹਨਾਂ ਨੇ ਤਾਂ ਗੇਮ ਖੇਡਣ ਵਾਲਾ ਅਸਲ 'ਚ ਮੈਂ ਸਮਝਦਾ ਕਿ ਮੈਂ ਵੈਸੇ ਤਾਂ ਇੱਕ ਐਕਟਰ ਨੂੰ ਕੋਈ ਵੀ ਕਿਰਦਾਰ ਮਿਲਦਾ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਉਹ ਨਿਭਾਵੇ ਚੰਗੇ ਢੰਗ ਨਾਲ। ਕੋਈ ਵੀ ਜਦ ਮੈਨੂੰ ਮਿਲੇਗਾ ਤਾਂ ਉਦੋਂ ਉਸ ਵੇਲੇ ਸੋਚਿਆ ਜਾਏਗਾ, ਲੇਕਿਨ ਇੱਕ ਰਾਈਟਰ ਵਾਸਤੇ ਮੇਰੇ ਖਿਆਲ 'ਚ ਮੇਰੀ ਇਮੇਜ ਘੱਟ ਹੈ, ਕਿਉਂਕਿ ਸਾਨੂੰ ਹਮੇਸ਼ਾ ਤੋਂ ਐਕਸ਼ਨ ਫਿਲਮਾਂ ਵੱਲ ਹੀ ਜ਼ਿਆਦਾ ਅਸੀਂ ਕੰਮ ਕਰਦੇ ਰਹੇ ਹਾਂ, ਔਰ ਅੱਜ ਤੱਕ ਉਹਦੇ ਨਾਲ ਹੀ ਮੇਲ ਖਾਂਦੇ ਕਰੈਕਟਰ ਮਿਲ ਰਹੇ। ਅਤੇ ਲੇਕਿਨ ਜਦ ਇੱਕ ਤੁਸੀਂ ਕੁਛ ਟਾਈਮ ਹੋ ਜਾਂਦਾ ਤਾਂ ਕੋਈ ਵੀ ਰੋਲ ਜਦ ਮਿਲ ਜਾਂਦਾ ਫਿਰ ਉਹਦੇ ਥੋੜ੍ਹਾ ਜਿਹਾ ਕੋਸ਼ਿਸ਼ ਕੀਤੀ ਜਾਂਦੀ ਹੈ, ਕੋਈ ਵੀ ਮਿਲ ਜੇ ਮੈਂ ਕਰਨ ਨੂੰ ਤਿਆਰ ਹਾਂ।
ਐਕਸਪੈਰੀਮੈਂਟ ਤਾਂ ਡੇ ਬਾਈ ਡੇ ਰੋਜ਼ ਕੋਈ ਮੋਟਾ ਹੋ ਜਾਂਦਾ ਹੈ ਕੋਈ ਪਤਲਾ ਹੋ ਜਾਂਦਾ ਹੈ ਮੈਂ ਤਾਂ ਅਸਲ 'ਚ ਕੋਸ਼ਿਸ਼ ਕੀਤੀ ਹੈ ਪਤਲਾ ਹੋਇਆ ਨਹੀਂ ਗਿਆ ਪਰ ਜੇ ਹਾਂ ਇਹ ਵੀ ਰੱਬ ਦਾ ਸ਼ੁਕਰ ਹੈ ਕੰਮ ਮਿਲੀ ਜਾਂਦਾ ਲੇਕਿਨ ਮੈਂ ਇੱਕ ਗੱਲ ਮਹਿਸੂਸ ਕੀਤੀ ਹੈ ਕਿ ਮੋਟੇ ਬੰਦੇ ਕਾਮਯਾਬ ਵੀ ਰਹੇ ਹੈ ਫਿਲਮ ਇੰਡਸਟਰੀ 'ਚ ਸ਼ਮੀ ਕਪੂਰ ਸਾਹਿਬ ਤੁਹਾਡਾ ਗੱਬਰ ਸਿੰਘ ਸੰਜੀਵ ਕੁਮਾਰ ਸਾਹਿਬ ਔਰ ਬੜੇ ਕਾਮਯਾਬ ਰਹੇ ਹੈ ਔਰ ਰੱਬ ਦੀ ਮਿਹਰ ਨਾਲ ਸਾਡੇ 'ਤੇ ਵੀ ਮਿਹਰ ਭਰੇ ਹੱਥ ਉਸਨੇ ਰੱਖਿਆ ਜਦੋਂ ਦੇ ਆਏ ਹਾਂ ਅਤੇ ਮੋਟਿਆਂ 'ਚ ਸ਼ਾਮਿਲ ਰਹੇ ਪਰ ਕੋਸ਼ਿਸ਼ ਕਰਦੇ ਹਾਂ ਫਿਟਨੈਸ ਦੀ ਵੀ ਲੇਕਿਨ ਮੈਂ ਆਵਾਮ ਦਾ ਮੇਰੇ ਫੈਨਸ ਦਾ ਹਮੇਸ਼ਾ ਤੋਂ ਸ਼ੁਕਰੀਆ ਅਦਾ ਕਰਦਾ ਉਹਨਾਂ ਨੇ ਜਿਸ ਤਰ੍ਹਾਂ ਦੇ ਵੀ ਹਾਂ ਜੋ ਵੀ ਕੰਮ ਕੀਤਾ ਇੰਡਸਟਰੀ 'ਚ ਉਹਨਾਂ ਨੇ ਮਾਣ ਦਿੱਤਾ ਹੈ ਔਰ ਉਮੀਦ ਰੱਖਾਂਗੇ ਕਿ ਅੱਗੇ ਨੂੰ ਵੀ ਤੁਸੀਂ ਸਾਰੇ ਸਾਰੇ ਮੇਰੇ ਫੈਨਸ ਦੇ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਬੇਟਾ ਜੀ ਯੂ ਆਰ ਐਬਸੋਲਿਟਲੀ ਰਾਈਟ ਕਿਉਂਕਿ ਇਹ ਵੀ ਤੁਹਾਡੀ ਸੁਜੈਸ਼ਨ ਬਹੁਤ ਵਧੀਆ ਮੈਂ ਡਾਇਰੈਕਟਲੀ ਪਾਸ ਔਨ ਕਰ ਰਿਹਾ ਰਾਈਟਰ ਸਾਹਿਬ ਨੂੰ ਗੱਲ ਸੁਣ ਲਓ ਜੀ ਅੱਗੇ ਤੋਂ ਇਹ ਕੰਮ ਕਰਨਾ ਜ਼ਰੂਰ ਰਾਈਟ ਪ੍ਰੋਡਿਊਸਰ ਸਾਹਿਬ ਸਾਰੇ ਸੁਣ ਰਹੇ ਪਰਮਾਤਮਾ ਕਰੇ ਜ਼ਰੂਰ ਇਸੇ ਪ੍ਰੋਡਕਸ਼ਨ ਹਾਊਸ ਅੱਛੇ ਸਾਡੇ ਪ੍ਰੋਡਿਊਸਰ ਸਾਹਿਬ ਕਦਮ ਰੱਖਣ ਅਤੇ ਤੀਸਰੀ ਫਿਲਮ ਅਸੀਂ ਇੱਦਾਂ ਦੀ ਹੀ ਬਣਾਵਾਂਗੇ ਮੈਂ ਜਿਹੜਾ ਮਰਜ਼ੀ ਕਰਾ ਉਹ ਕਹਿੰਦੇ ਨੇ ਧੂੜ ਦੀ ਟੱਟੂ ਭੱਜਿਆ ਜਾਂਦਾ ਲੋਕ ਕਹਿੰਦੇ ਘੋੜਾ ਮੇਰਾ ਤਾਂ ਹਾਲ ਹੈ ਮੈਨੂੰ ਐਕਟਿੰਗ ਕਰਨੀ ਨਹੀਂ ਆਉਂਦੀ ਮੈਂ ਤਾਂ ਐਂ ਹੀ ਯਬੜ ਖਾਨਾ ਹੀ ਹਾਂ ਮੇਰਾ ਮੈਂ ਤੁਹਾਨੂੰ ਓਨੈਸਟਲੀ ਕਰਦਾ ਨਹੀਂ ਸੱਚੀ ਧੀ ਮੇਰੀ ਫੈਕਟ ਹੈ ਪਤਾ ਗੱਲ ਕੀ ਹੈ ਨਾ ਤੁਸੀਂ ਗੱਲ ਕੀਤੀ ਬੜੀ ਸੋਹਣੀ ਜਵਾਬ ਦਿੰਦਾ ਕੋਈ ਕਹਿੰਦਾ ਮੈਂ ਬੜਾ ਵੱਡਾ ਐਕਟਰ ਕੋਈ ਕਹਿੰਦਾ ਮੈਂ ਟਾਟਾ ਬਿਰਲਾ ਕੋਈ ਕਹਿੰਦਾ ਮੈਂ ਆਹ ਕੀਤਾ ਮੈਂ ਉਹ ਕਹਿੰਦਾ ਕੀਤਾ ਕੁਛ ਨਹੀਂ ਉਹਦੀ ਨਿਗਾਹ ਸਿੱਧੀ ਹੈ ਅਤੇ ਸਾਰਾ ਕੁਛ ਧੀ ਹੈ ਠੀਕ ਹੈ ਨਾਨਕ ਇਹ ਵਡਿਆਈ ਤੇਰੀ ਹੈ ਅਕਾਲ ਪੁਰਖ ਮੇਰਾ ਮੁਝ ਮੈਂ ਕੁਛ ਨਹੀਂ ਮੇਰੇ ਕੋਲ ਕੱਖ ਕੱਖ ਨਹੀਂ ਹੈ ਇਹ ਤਾਂ ਉਹਦੀ ਕਿਰਪਾ ਹੈ ਬਸ ਵੀ ਜਿਹੜਾ ਰੋਲ ਮਿਲ ਜਾਂਦਾ ਉਹ ਕਰ ਲਈਦਾ ਲੋਕਾਂ ਨੂੰ ਪਸੰਦ ਆਏ ਤਾਂ ਬਸ ਇੰਨੀ ਗੱਲ ਉਹੀ ਐਕਟਰ ਹੁੰਦਾ ਬਹੁਤ ਕੁਛ ਕਰਦਾ ਜੇ ਉਹਦਾ ਟਾਈਮ ਖਰਾਬ ਹੈ ਲੋਕ ਮਾਰਦੇ ਪੂੰਜ ਕੇ ਪਾਸੇ ਹਟ ਬਾਈ ਉਹ ਤੁਰਿਆ ਫਿਰਦਾ ਹੁੰਦਾ ਵੈਰੀ ਸਿੰਪਲ ਐਮ ਆਈ ਰਾਈਟ ਹਾਂ